ਮਹੱਲਾ ਦੂਜਾ। ਨਾਲ ਆਣੇ ਦੋਸਤੀ ਕਦੇ ਨਾ ਆਵੈ ਰਾਸ, ਜਿਹਾ ਜਾਣੇ ਤਿਹੋ ਵਰਤੇ ਵੇਖੋ ਕੋ ਨਿਰਜਾਸ। ਵਸਤੂ ਅੰਦਰ ਵਸਤ ਸਮਾਵੈ, ਦੂਜੀ ਹੋਵੈ ਪਾਸ। ਸਾਹਿਬ ਸੇਤੀ ਹੁਕਮ ਨਾ ਚੱਲੈ, ਕਹੀ ਬਣੇ ਅਰਦਾਸ। ਕੂੜ ਕਮਾਣੋ ਕੂੜੋ ਹੋਵੈ, ਨਾਨਕ ਸਿਫਤ ਵਿਗਾਸ। ਹੁਣ ਇੱਥੇ ਜਿਹੜਾ ਸ਼ਬਦ ਪਾਸ ਆਇਆ ਹੈ, ਇਸ ਦਾ ਜਿਹੜਾ ਅਰਥ ਹੈਗਾ ਉਹ ਵਿਦਵਾਨ ਜਿਹੜੇ ਹੈਗੇ ਉਹ ਇਹ ਕਰਦੇ ਹਨ ਕਿ ਪਾਸੇ, ਕਿ ਇੱਕ ਚੀਜ਼ ਨੂੰ ਬਾਹਰ ਸੁੱਟਣਾ, ਪਾਸੇ ਕਰ ਦੇਣਾ, ਅਤੇ ਫਿਰ ਉਹਦੇ ਵਿੱਚ ਦੂਜੀ ਵਸਤੂ ਸਮਾ ਸਕਦੀ ਹੈ। ਪਰ ਗੁਰਬਾਣੀ ਜਿਹੜੀ ਹੈਗੀ ਆ, ਗੁਰਬਾਣੀ ਦੇ ਅਰਥ ਗੁਰਬਾਣੀ ਵਿੱਚ ਖੁਦ ਮੌਜੂਦ ਹਨ, ਸਿਰਫ ਖੋਜਣ ਦੀ ਲੋੜ ਹੈ। ਗੁਰਬਾਣੀ ਦਾ ਵਚਨ ਹੈ, ਸਤ ਸੰਤੋਖ ਹੋਵੇ ਅਰਦਾਸ, ਤਾਂ ਸੁਣ ਸਦ ਬਹਾਲੇ ਪਾਸ। ਹੁਣ ਜਦੋਂ ਇੱਥੋਂ ਦੇਖਦੇ ਹਾਂ ਤਾਂ ਆਪਾਂ ਨੂੰ ਪਾਸ ਸ਼ਬਦ ਦਾ ਅਰਥ ਜਿਹੜਾ ਇਹ ਹੈਗਾ ਕਿ ਜੇ ਕਿਸੇ ਦੇ ਅੰਦਰ ਸੱਚ ਦੇ ਗਿਆਨ ਨੂੰ ਸਮਝਣ ਦੀ ਇੱਛਾ ਹੋਵੇ, ਉਹਦੇ ਅੰਦਰ ਉਹ ਬੇਨਤੀ ਕਰਦਾ ਹੋਵੇ ਕਿ ਹੇ ਪਰਮੇਸ਼ਰ ਮੈਨੂੰ ਦੀਜੇ ਬੁੱਧ ਵਿਵੇਕ ਬੁੱਧ ਦਿਓ, ਗੁਰਮਤਿ ਦਾ ਗਿਆਨ ਦਿਓ, ਤਾਂ ਉਹਦੀ ਸੁਣੀ ਜਾਂਦੀ ਹੈ ਅਤੇ ਫਿਰ ਉਹਨੂੰ ਸੱਦ ਕੇ ਆਪਣੇ ਕੋਲ ਬਿਠਾ ਲੈਂਦਾ ਹੈ। ਨਾਨਕ ਬਿਰਥਾ ਕੋਇ ਨਾ ਹੋਏ, ਐਸੀ ਦਰਗਹਿ ਸਾਚਾ ਸੋਏ। ਉਹਦੇ ਅੰਦਰ ਹੋਰ ਕੋਈ ਇੱਛਾ ਨਹੀਂ ਹੋਣੀ ਚਾਹੀਦੀ ਹੈ, ਸਿਰਫ ਸੱਚ ਦੀ ਇੱਛਾ ਹੋਣੀ ਚਾਹੀਦੀ ਹੈ, ਤਾਂ ਉਹ ਸੱਚਖੰਡ ਵਿੱਚ ਉਹਦਾ ਪ੍ਰਵੇਸ਼ ਹੋ ਸਕਦਾ, ਉਹਦਾ ਆਪਣੇ ਹਿਰਦੇ ਵਿੱਚ ਪ੍ਰਵੇਸ਼ ਹੋ ਸਕਦਾ ਹੈ। ਪਾਸ ਦਾ ਮਤਲਬ ਇੱਥੇ ਹੈ ਕਿ ਆਪਣੇ ਕੋਲ ਬਿਠਾਲ ਕੇ ਫਿਰ ਉਹਨੂੰ ਸੱਚ ਦਾ ਗਿਆਨ ਦਿੰਦਾ ਹੈ। ਅਤੇ ਆਪਾਂ ਜਦੋਂ ਇੱਥੇ ਅਰਥ ਕਹਿ ਰਹੇ ਹਾਂ ਕਿ ਇੱਕ ਵਸਤੂ ਨੂੰ ਪਾਸੇ ਕਰ ਦਿਓ ਤਾਂ ਦੂਜੀ ਵਸਤੂ ਵਿੱਚ ਸਮਾ ਸਕਦੀ ਹੈ। ਹੁਣ ਤੁਸੀਂ ਦੇਖੋ, ਦੋ ਵਸਤੂਆਂ ਹਨ ਅਤੇ ਇੱਕ ਦੁੱਧ ਹੈ ਅਤੇ ਵਿੱਚ ਤੁਸੀਂ ਉਹਦੇ ਪਾਣੀ ਮਿਲਾਉਣਾ ਹੈਗਾ, ਅਤੇ ਜੇ ਪਾਣੀ ਮਿਲਾਵਾਂਗੇ ਉਹਦੇ ਵਿੱਚ ਤਾਂ ਉਹ ਮਿਕਸ ਹੋ ਸਕਦੀ ਹੈ। ਸਮਾਵੇ ਦਾ ਮਤਲਬ ਹੁੰਦਾ ਮਿਕਸ ਹੋ ਜਾਣਾ। ਹੁਣ ਜੇ ਦੁੱਧ ਨੂੰ ਕੱਢ ਦਿੱਤਾ ਤਾਂ ਪਾਣੀ ਵਿੱਚ ਪਾ ਦਿੱਤਾ, ਫਿਰ ਉਹ ਆਪਸ ਵਿੱਚ ਤਾਂ ਮਿਲੇ ਹੀ ਨਹੀਂ ਕੁਛ ਵੀ, ਕਿਉਂਕਿ ਆਪਾਂ ਦੁੱਧ ਪਹਿਲਾਂ ਬਾਹਰ ਕੱਢ ਦਿੱਤਾ, ਵਿੱਚ ਪਾਣੀ ਪਾ ਤਾ, ਹੁਣ ਤਾਂ ਪਾਣੀ ਰਹਿ ਗਿਆ, ਅਤੇ ਆਪਸ ਵਿੱਚ ਸਮਾਇਆ ਕੀ ਹੈਗਾ। ਇਸ ਕਰਕੇ ਇੱਥੇ ਬਹੁਤ ਹੀ ਡੂੰਘਾ ਵਿਚਾਰ ਹੈਗਾ। ਆਪਾਂ ਜਦੋਂ ਇਹਨੂੰ ਓਪਰੇ ਅਰਥ ਸਮਝਦੇ, ਓਪਰੀ ਗੱਲ ਨਹੀਂ ਹੈਗੀ ਆ। ਹੁਣ ਜਿਹਦੇ ਅੰਦਰ ਸੱਚ ਦੀ ਇੱਛਾ ਹੋਵੇ ਤਾਂ ਜਿਹੜਾ ਹੈਗਾ ਉਹਨੂੰ ਸੱਚ ਦਾ ਗਿਆਨ ਮਿਲਦਾ ਹੈਗਾ। ਸੱਚ ਮਿਲੇ ਸੰਤੋਖੀਆਂ। ਹੁਣ ਜਿਨ੍ਹਾਂ ਦੇ ਅੰਦਰ ਸੱਚ ਦੀ ਇੱਛਾ ਹੁੰਦੀ ਹੈ, ਜਿਹੜੇ ਸੰਤੋਖੀ ਹੁੰਦੇ ਆ, ਉਹਨਾਂ ਨੂੰ ਸੱਚ ਮਿਲਦਾ ਹੈ। ਹੁਣ ਇੱਥੇ ਜਿਹੜਾ ਅਰਥ ਆਪਾਂ ਨੂੰ ਜਦੋਂ ਸਮਝਦੇ ਹਾਂ ਤਾਂ ਇਹਦਾ ਮਤਲਬ ਹੈਗਾ ਕਿ ਜੋਤੀ ਜੋਤ ਮਿਲੀ ਸੰਪੂਰਨ ਥੀਆ ਰਾਮ। ਜਦੋਂ ਜਿਹੜਾ ਆਪਣਾ ਚਿੱਤ ਹੈਗਾ, ਆਪਣਾ ਮੂਲ ਹੈਗਾ, ਉਹਦੇ ਵਿੱਚ ਜਿਹੜਾ ਉਹਦਾ ਧਿਆਨ ਮਿਲ ਜਾਂਦਾ ਹੈ ਤਾਂ ਉਹ ਸੰਪੂਰਨ ਹੁੰਦਾ ਹੈ। ਜਾਂ ਇਹ ਕਹਿ ਲਓ ਕਿ ਜਿੰਨਾ ਚਿਰ ਜਿਹੜਾ ਆਪਣਾ ਮੂਲ ਹਰ ਹੈਗਾ, ਉਹਦਾ ਧਿਆਨ ਬਾਹਰਮੁਖੀ ਹੈਗਾ ਅਤੇ ਉਹ ਸੰਸਾਰ ਨਾਲ ਜੁੜਿਆ ਹੈ, ਅਤੇ ਜਦੋਂ ਉਹ ਧਿਆਨ ਆਪਣਾ ਅੰਤਰਮੁਖੀ ਕਰ ਲੈਂਦਾ ਹੈ, ਆਪਣੇ ਮੂਲ ਵਿੱਚ ਸਮਾ ਲੈਂਦਾ, ਆਪਣੇ ਧਿਆਨ ਨੂੰ ਵਿੱਚ ਮਿਲਾ ਲੈਂਦਾ ਹੈ। ਸਮਾਵੇ ਦਾ ਮਤਲਬ ਮਿਲਾ ਲੈਣਾ, ਆਪਣੇ ਨਾਲ ਜੋੜ ਲੈਣਾ, ਆਪਣੇ ਵਿੱਚ ਜਜ਼ਬ ਕਰ ਲੈਣਾ, ਆਪਣੇ ਵਿੱਚ ਖਪਤ ਕਰ ਲੈਣਾ, ਖਪਾ ਲੈਣਾ, ਤਾਂ ਉਹ ਫਿਰ ਇੱਕ ਹੋ ਜਾਂਦਾ ਹੈਗਾ। ਹੁਣ ਇੱਥੇ ਉੱਪਰ ਆਇਆ ਹੈ, ਨਾਲ ਆਣੇ ਦੋਸਤੀ ਕਦੇ ਨਾ ਆਵੈ ਰਾਸ, ਜਿਹਾ ਜਾਣੇ ਤਿਹੋ ਵਰਤੇ ਵੇਖੋ ਕੋ ਨਿਰਜਾਸ। ਹੁਣ ਆਣਾ ਕੌਣ ਆ? ਆਣਾ ਮਨ ਲਈ ਵਰਤਿਆ ਗਿਆ ਹੈ। ਹੁਣ ਇਹ ਕਿਹਾ ਕਿ ਜਿਹੜਾ ਆਪਣਾ ਜਿਹੜਾ ਚਿੱਤ ਹੈਗਾ ਜਾਂ ਆਪਣੀ ਜਿਹੜੀ ਬੁੱਧੀ ਹੈਗੀ ਆ, ਮਨ ਕਾ ਕਹਿਆ ਮਨਸਾ ਕਰੇ, ਇਹ ਮਨ ਪਾਪ ਪੁੰਨ ਉਚਾਰੈ। ਹੁਣ ਜਿੰਨਾ ਚਿਰ ਬੁੱਧੀ ਮਨ ਦੇ ਪਿੱਛੇ ਲੱਗਦੀ ਹੈ ਤਾਂ ਇਹ ਪਾਪ ਪੁੰਨ ਦੀ ਗੱਲ ਕਰਦੀ ਹੈ, ਪਾਪ ਪੁੰਨ ਨੂੰ ਮੰਨਦੀ ਹੈ, ਕਿਉਂਕਿ ਮਨ ਜਿਹੜਾ ਚੀਜ਼ਾਂ ਨੂੰ ਮੰਨਦਾ ਹੈਗਾ ਉਹੀ ਬੁੱਧੀ ਨੇ ਮੰਨੀਆਂ ਹੋਈਆਂ ਹਨ। ਜੇ ਅਕਲ ਆਪਣੀ ਜਿਹੜੀ ਸੀ ਸੱਚ ਦੇ ਅਨੁਸਾਰ ਹੀ ਨਹੀਂ, ਆਪਣੇ ਮੂਲ ਦੇ ਅਨੁਸਾਰ ਹੀ ਨਹੀਂ ਹੈ, ਤਾਂ ਜਿਹੜਾ ਉਹ ਆਪਣਾ ਜਿਵੇਂ ਮਨ ਕਹਿੰਦਾ ਉਵੇਂ ਉਹ ਕਰਦੀ ਹੈਗੀ ਆ। ਬਾਬਾ ਸ਼ੇਖ ਫਰੀਦ ਜੀ ਦਾ ਵਚਨ ਹੈ, ਮੈਂ ਜਾਣਿਆ ਵਡ ਹੰਸ ਹੈ, ਤਾਂ ਮੈਂ ਕੀਤਾ ਸੰਗ, ਜੇ ਜਾਣਾ ਬੱਗ ਬਪੜਾ, ਜਨਮ ਨਾ ਭੇੜੀ ਅੰਗ। ਕਹਿੰਦੇ ਬੁੱਧੀ ਜਿਹੜੀ ਆਪਣੀ ਜਦੋਂ ਉਹਨੂੰ ਸਮਝ ਪੈਂਦੀ ਹੈ ਸੱਚ ਦੀ, ਜਦੋਂ ਗੁਰਬਾਣੀ ਦਾ ਉਪਦੇਸ਼ ਲੈ ਕੇ ਉਹਨੂੰ ਸਮਝ ਪੈਂਦੀ ਹੈ, ਜਾਂ ਜਿਵੇਂ ਬਾਬਾ ਜੀ ਨੂੰ ਸਮਝ ਪਈ ਹੈ, ਉਹਨਾਂ ਨੇ ਕਿਹਾ ਹੈ ਕਿ ਮੈਂ ਜਾਣਿਆ ਵਡ ਹੰਸ ਹੈ। ਕਹਿੰਦੇ ਅਸੀਂ ਸੋਚਿਆ ਇਹ ਕਰੇ ਹੰਸ ਹੈਗਾ, ਤਾਂ ਮੈਂ ਇਹਦਾ ਸੰਗ ਕਰ ਲਿਆ ਮਨ ਦਾ,
ਜੇ ਜਾਣਾ ਬੱਗ ਬੱਪੜਾ, ਜੇ ਮੈਨੂੰ ਪਤਾ ਹੁੰਦਾ ਇਹ ਤਾਂ ਬਗਲਾ ਹੈ, ਹੰਸ ਨਹੀਂ ਹੈਗਾ, ਅਤੇ ਇਹ ਤਾਂ ਮਾਇਆ ਧਾਰੀ ਹੈਗਾ, ਜਨਮ ਨਾ ਭੇੜੀ ਅੰਗ, ਤਾਂ ਮੈਂ ਇਹਨੂੰ ਜਨਮ ਨਹੀਂ ਸੀ ਦੇਣਾ। ਜਦੋਂ ਆਪਾਂ ਨੂੰ ਪਤਾ ਲੱਗਦਾ ਹੈ ਕਿ ਜਿਹੜਾ ਮਨ ਦਾ ਸੁਭਾਅ ਹੈਗਾ, ਮਨ ਦਾ ਸੁਭਾਅ ਜਿਹੜਾ ਬਾਹਰਮੁਖੀ ਹੈ, ਜੋ ਇਹਨੂੰ ਚੀਜ਼ਾਂ ਦਿਸਦੀਆਂ ਹਨ ਉਹਨਾਂ ਦੇ ਪਿੱਛੇ ਭੱਜਦਾ ਹੈ। ਅਤੇ ਜਦੋਂ ਆਪਾਂ ਨੂੰ ਇਹ ਪਤਾ ਲੱਗਦਾ, ਫਿਰ ਆਪਾਂ ਮਨ ਨੂੰ ਜਿਹੜਾ ਹੈਗਾ ਉਹਨੂੰ ਗੁਰਬਾਣੀ ਦਾ ਉਪਦੇਸ਼ ਦੇ ਕੇ ਉਹਨੂੰ ਮਨਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਜਿਹੜਾ ਸੱਚ ਤੇਰੇ ਅੰਦਰ ਹੈ, ਬਾਹਰ ਨਹੀਂ ਹੈਗਾ। ਅਤੇ ਇਸ ਤਰ੍ਹਾਂ ਜਿਵੇਂ ਜਿਵੇਂ ਆਪਾਂ ਗੁਰਬਾਣੀ ਦੇ ਉਪਦੇਸ਼ ਨਾਲ ਇਹਨੂੰ ਸਮਝਾਉਂਦੇ ਹਾਂ ਤਾਂ ਇਹ ਹੌਲੀ ਹੌਲੀ ਸਮਝਣ ਲੱਗ ਜਾਂਦਾ ਹੈਗਾ। ਇਸ ਕਰਕੇ ਇਹਨੂੰ ਸਮਝਾਉਣਾ ਜਿਹੜਾ ਉਲਟਾ ਪੜ੍ਹਾਵਤ ਗਣਕਾ ਤਰੀ, ਬੁੱਧੀ ਜਿਵੇਂ ਜਿਵੇਂ ਇਹਨੂੰ ਪੜ੍ਹਾਉਂਦੀ ਹੈ, ਪੜ੍ਹਾਉਂਦੀ ਇਹ ਮੰਨ ਜਾਂਦਾ ਹੈ, ਇਹ ਸਮਝ ਜਾਂਦਾ ਹੈ, ਤਾਂ ਇਹ ਬੁੱਧੀ ਜਿਹੜੀ ਹੈ ਭਵ ਸਾਗਰ ਤੋਂ ਤਰ ਜਾਂਦੀ ਹੈ। ਇਸ ਕਰਕੇ ਜਿਹੜੀ ਇਹ ਇਆਣਾ ਹੈਗਾ, ਇਹਦੇ ਨਾਲ ਜੇ ਇਹਦੇ ਪਿੱਛੇ ਲੱਗੀ, ਹੁਣ ਜੇ ਬੱਚਾ, ਕੋਈ ਬੱਚੇ ਨੂੰ ਗਿਆਨ ਘੱਟ ਹੈ, ਜੇ ਆਪਾਂ ਤੋਂ ਚੀਜ਼ਾਂ ਮੰਗਦਾ, ਆਪਾਂ ਉਹਨੂੰ ਦੇ ਹੀ ਜਾਂਦੇ ਹਾਂ ਤਾਂ ਉਹਦਾ ਨੁਕਸਾਨ ਕਰਦੇ ਹਾਂ, ਕਿਉਂਕਿ ਉਹ ਜਿਹੜਾ ਉਹਨੂੰ ਫਿਰ ਉਹਦੀ ਜਿਹੜੀਆਂ ਆਦਤਾਂ ਵਿਗੜ ਜਾਂਦੀਆਂ ਹਨ। ਇਸੇ ਤਰ੍ਹਾਂ ਇਹ ਜਿਹੜਾ ਮਨ ਵੀ ਹੈਗਾ, ਇਸ ਕਰਕੇ ਮਨ ਅਸਾਧ ਸਾਧ ਜਾਣੇ ਕੋਈ, ਇਹ ਅਸਾਧ ਮਨ ਹੈਗਾ, ਇਹਨੂੰ ਸਾਧਣ ਦੀ ਜਿਹੜੀ ਵੱਲ ਹੈ ਕੋਈ ਵਿਰਲਾ ਜਾਣਦਾ ਹੁੰਦਾ ਹੈ। ਜਿਹਾ ਜਾਣੇ ਤੇਹੋ ਵਰਤੇ, ਉਹਨੂੰ ਪਤਾ ਕਿ ਜਿਹੜੀਆਂ ਜਿਹੜੀਆਂ ਚੀਜ਼ਾਂ ਦਾ ਇਹਨੂੰ ਗਿਆਨ ਹੈਗਾ ਉਹਦੇ ਅਨੁਸਾਰ ਹੀ ਵਰਤਦਾ ਹੈ। ਕਿਸੇ ਬੰਦੇ ਕੋਲ ਜਿਹੜਾ ਗਿਆਨ ਹੈ ਉਹੋ ਜਿਹਾ ਉਹਦਾ ਵਰਤ ਵਤੀਰਾ ਹੁੰਦਾ ਹੈ। ਜੇ ਕੋਈ ਕਰੋਧੀ ਹੈ ਤਾਂ ਉਹ ਗੁੱਸੇ ਦੇ ਸੁਭਾਅ ਵਿੱਚ ਹੋਏਗਾ, ਅਤੇ ਜੇ ਕੋਈ ਕਰੋਧੀ ਨਹੀਂ ਹੈ ਤਾਂ ਉਹ ਗੁੱਸੇ ਵਾਲਾ ਨਹੀਂ ਹੋਏਗਾ। ਵੇਖੋ ਕੋ ਨਰਜਾਸ। ਇਸ ਕਰਕੇ ਜਿਹੜਾ ਇਹ ਆਪਣੇ ਸੰਸਾਰੀ ਇੱਛਾਵਾਂ ਤੋਂ ਉੱਪਰ ਉੱਠ ਜਾਂਦਾ ਹੈ, ਉਹਨੂੰ ਇਸ ਚੀਜ਼ ਦੀ ਸਮਝ ਪੈਂਦੀ ਹੈ ਕਿ ਮਨ ਜਿਹੜਾ ਹੈਗਾ ਕਿਵੇਂ ਕੰਮ ਕਰਦਾ ਹੈਗਾ। ਵਸਤੂ ਅੰਦਰ ਵਸਤ ਸਮਾਵੈ, ਦੂਜੀ ਹੋਵੈ ਪਾਸ, ਸਾਹਿਬ ਸੇਤੀ ਹੁਕਮ ਨਾ ਚੱਲੇ, ਕਹੀ ਬਣੇ ਅਰਦਾਸ, ਕੂੜ ਕਮਾਣੇ ਕੂੜੋ ਹੋਵੈ, ਨਾਨਕ ਸਿਫਤ ਵਿਗਾਸ। ਹੁਣ ਵਸਤੂ ਅੰਦਰ ਵਸਤ ਸਮਾਵੇ, ਇੱਕ ਵਸਤ ਹੈ ਅਤੇ ਉਹਦੇ ਵਿੱਚ ਦੂਜੀ ਵਸਤ ਨੇ ਸਮਾਉਣਾ ਹੈ। ਅਤੇ ਜੇ ਆਪਾਂ ਦੂਜੀ ਵਸਤ ਜਿਹੜੀ ਪਹਿਲੀ ਵਸਤੀ ਨੂੰ ਕੱਢ ਦਿੱਤਾ ਅਤੇ ਦੂਜੀ ਵਿੱਚ ਪਾ ਦਿੱਤੀ, ਅਤੇ ਫਿਰ ਦੱਸੋ ਸਮਾਇਆ ਕੌਣ, ਕਿਹਦੇ ਵਿੱਚ? ਕੁਛ ਵੀ ਨਹੀਂ ਹੋਇਆ। ਇਸ ਕਰਕੇ ਜਿਹੜੇ ਅਰਥ ਕਰ ਦਿੰਦੇ ਹਨ, ਜਿਵੇਂ ਕਿ ਇੱਥੇ ਆਪਣੇ ਟੀਕੇ ਵਿੱਚ ਕੀਤਾ ਗਿਆ ਕਿ ਕਿਸੇ ਇੱਕ ਚੀਜ਼ ਵਿੱਚ ਕੋਈ ਹੋਰ ਚੀਜ਼ ਤਾਂ ਹੀ ਪੈ ਸਕਦੀ ਹੈ ਜੇ ਉਸ ਵਿੱਚੋਂ ਪਹਿਲੀ ਹੋਈ ਚੀਜ਼ ਕੱਢ ਲਈ ਜਾਵੇ। ਹੁਣ ਸੋਚਣ ਵਾਲੀ ਗੱਲ ਇਹ ਹੈ, ਗੁਰਬਾਣੀ ਕਹਿੰਦੀ ਵਸਤੂ ਅੰਦਰ ਵਸਤ ਸਮਾਵੇ, ਇੱਕ ਵਸਤੂ ਪਹਿਲਾਂ ਹੈ, ਦੂਜੀ ਨੇ ਉਹਦੇ ਵਿੱਚ ਸਮਾਉਣਾ ਹੈ, ਤਾਂ ਸਮਾ ਸਕਦੀ ਹੈ ਜੇ ਉਹਦੇ ਕੋਲ ਲਿਆਵਾਂਗੇ। ਹੁਣ ਜੇ ਦੁੱਧ ਵਿੱਚ ਖੰਡ ਨੇ ਸਮਾਉਣਾ ਹੈ ਤਾਂ ਖੰਡ ਜਿਹੜੀ ਦੁੱਧ ਦੇ ਕੋਲ ਲਿਆਉਣੀ ਪਊਗੀ, ਦੁੱਧ ਵਿੱਚ ਪਾਉਣੀ ਪਊਗੀ, ਦੁੱਧ ਵਿੱਚ ਮਿਲ ਜੂ। ਸਮਾਉਣ ਦਾ ਮਤਲਬ ਹੁੰਦਾ ਘੁਲ ਮਿਲ ਜਾਣਾ ਜਾਂ ਘੁਲ ਜਾਣਾ। ਜਿਵੇਂ ਸ਼ਰਬਤ ਵਿੱਚ ਜਦੋਂ ਆਪਾਂ ਪਾਣੀ ਵਿੱਚ ਖੰਡ ਪਾਉਂਦੇ ਹਾਂ, ਖੰਡ ਵਿੱਚ ਘੁਲ ਜਾਂਦੀ ਹੈ, ਫਿਰ ਸ਼ਰਬਤ ਹੀ ਨਜ਼ਰ ਆਉਂਦਾ। ਇਸ ਤਰ੍ਹਾਂ ਇੱਥੇ ਮਤਲਬ ਇਹ ਹੈ ਕਿ ਜਿਹੜਾ ਮਨ ਹੈ ਜਦੋਂ ਆਪਣੇ ਮੂਲ ਵਿੱਚ ਸਮਾ ਜਾਂਦਾ ਹੈ, ਬਾਹਰਮੁਖੀ ਤੋਂ ਅੰਤਰਮੁਖੀ ਹੋ ਜਾਂਦਾ ਹੈਗਾ, ਉਹਦੇ ਕੋਲ ਲਿਆਉਣ ਦੇ ਨਾਲ, ਨਾ ਕਿ ਮਨ, ਜੇ ਮਨ ਪਰੇ ਸੁੱਟ ਦਿੱਤਾ ਤਾਂ ਫਿਰ ਉਹਦੇ ਸਮਾਉਣਾ ਚਿੱਤ ਵਿੱਚ ਕਿਹਨੇ ਹੈਗਾ। ਆਪਣੀ ਜੋਤੀ ਜੋਤ ਰਲੀ ਸੰਪੂਰਨ ਥੀ ਆਰਾਮ, ਜੋਤ ਵਿੱਚ ਜੋਤ ਫਿਰ ਕਿਹੜੀ ਮਿਲੀ? ਜਿਉਂ ਜਲ ਮੈਂ ਜਲ ਆਏ ਖਟਾਨਾ, ਤਿਉਂ ਜੋਤੀ ਸੰਗ ਜੋਤ ਸਮਾਨਾ। ਹੁਣ ਜਿਹੜਾ ਅੰਦਰ ਗਿਆਨ ਪਹਿਲਾਂ ਹੈਗਾ, ਉਹਦੇ ਵਿੱਚ ਜਿਹੜਾ ਬਾਹਰੋਂ ਗਿਆਨ ਲਿਆ, ਉਹਦੇ ਵਿੱਚ ਤਾਂ ਸਮਾ ਸਕਦਾ ਹੈ ਜੇ ਧਿਆਨ ਅੰਤਰਮੁਖੀ ਹੋਵੇਗਾ। ਜੇ ਧਿਆਨ ਬਾਹਰਮੁਖੀ ਹੈਗਾ ਤਾਂ ਇਹ ਉਹਦੇ ਵਿੱਚ ਨਹੀਂ ਸਮਾ ਸਕਦਾ। ਇਸ ਕਰਕੇ ਇੱਥੇ ਗੁਰਬਾਣੀ ਵਿੱਚ ਪਾਸ ਸ਼ਬਦ ਦਾ ਜਿਹੜਾ ਅਰਥ ਹੈਗਾ, ਸਤ ਸੰਤੋਖ ਹੋਵੇ ਅਰਦਾਸ, ਤਾਂ ਸੁਣ ਸੱਦ ਬਹਾਲੇ ਪਾਸ। ਪਾਸ ਦਾ ਮਤਲਬ ਕੋਲ, ਨਜ਼ਦੀਕ। ਜਿਵੇਂ ਕਹਿ ਲਓ ਕਿ ਗੋਦੀ ਵਿੱਚ ਬੱਚੇ ਨੂੰ ਚੱਕਣਾ, ਜਾਂ ਕਿਸੇ ਦਾ ਬਿਲਕੁਲ ਇੱਕ ਦੂਸਰੇ ਦੇ ਵਿੱਚ ਸੁਭਾਅ ਦੇ ਤੌਰ 'ਤੇ ਘੁਲ ਮਿਲ ਜਾਣਾ। ਸੇਮ ਜਿਹੜੀ ਸੋਚ ਬਣਨ ਨੂੰ ਪਾਸ, ਉਹਦੇ ਕੋਲ ਜਾਵਾਂਗੇ ਤਾਂ ਹੀ ਉਹਦੇ ਵਰਗਾ ਸੁਭਾਅ ਬਣੇਗਾ, ਅਤੇ ਜੇ ਉਹਦੇ ਕੋਲੋਂ ਦੂਰ ਚਲੇ ਜਾਵੇਗਾ ਤਾਂ ਉਹਦੇ ਨਾਲ ਤਾਂ ਉਹਦਾ ਨੁਕਸਾਨ ਹੋ ਜਾਏਗਾ। ਇਸ ਕਰਕੇ ਇੱਥੇ ਗੁਰਬਾਣੀ ਵਿੱਚ ਇਹਦਾ ਅਰਥ ਜਿਹੜਾ ਹੈਗਾ, ਪਾਸ ਦਾ ਅਰਥ ਹੈਗਾ ਕੋਲ, ਨਜ਼ਦੀਕ। ਕਰਮੀ ਆਪੋ ਆਪਣੀ ਕੇ ਨੇੜੇ ਕੀ ਦੂਰ। ਹੁਣ ਪਰਮੇਸ਼ਰ ਹਰੇਕ ਦੇ ਨੇੜੇ ਹੈਗਾ, ਪਰ ਉਹਦੀ ਸੋਚ ਦੇ ਕਰਕੇ ਹੈਗਾ, ਕੋਈ ਦੂਰ ਮੰਨਦਾ, ਕੋਈ ਨੇੜੇ ਮੰਨਦਾ। ਇਸੇ ਕਰਕੇ ਇਸ ਪੰਕਤੀ ਦੇ ਜਿਹੜੇ ਅਰਥ ਬਾਹਰ ਕਰਦੇ ਨੇ, ਪਾਸ ਵੀ ਦੂਰ ਸੁੱਟ ਦੇਣਾ, ਉਹ ਵੀ ਉਹਨਾਂ ਨੂੰ ਵੀ ਇਸ ਚੀਜ਼ ਦਾ ਗਿਆਨ ਨਹੀਂ ਹੈ ਕਿ ਕਿਹ ਨੇੜੇ ਕਿ ਦੂਰ, ਕਿਹਦੇ ਨੇੜੇ ਅਤੇ ਕਿਹਦੇ ਦੂਰ ਹੈ। ਜਿਹੜਾ ਸੱਚ ਦੇ ਨਾਲ ਮਿਲਿਆ ਹੋਇਆ, ਗੁਰਬਾਣੀ ਦੇ ਹੁਕਮ ਅਨੁਸਾਰ ਚੱਲਦਾ ਹੈ, ਉਹਦੇ ਨੇੜੇ ਹੈਗਾ, ਉਹਦੇ ਪਾਸ ਹੈਗਾ। ਇਹਦਾ ਪਾਸ ਦਾ ਮਤਲਬ ਨੇੜੇ, ਪਾਸ। ਅਤੇ ਇਸ ਕਰਕੇ ਇਹ ਜਿਹੜੀ ਪੰਕਤੀ ਹੈ ਬਹੁਤ ਹੀ ਆਮ ਜਿਹੜਾ ਜਗਿਆਸੂ ਹੈ ਉਹਨੂੰ ਭੁਲੇਖਾ ਪਾਊਗਾ, ਕਿਉਂਕਿ ਜਿੰਨਾ ਚਿਰ ਤੁਸੀਂ ਸਾਰੀ ਗੁਰਬਾਣੀ ਨੂੰ ਸਮਝਦੇ ਨਹੀਂ ਹੈਗੇ, ਉਹਨੂੰ ਬੁੱਝਦੇ ਨਹੀਂ, ਹੁਕਮ ਅਨੁਸਾਰ ਚੱਲਦੇ ਨਹੀਂ ਹੈ। ਪਹਿਲੇ ਮਨ ਪ੍ਰਬੋਧੋ ਆਪਣਾ, ਪਾਛੇ ਅਵਰ ਰਜਾਈ। ਪਹਿਲੇ ਆਪਣੇ ਮਨ ਨੂੰ ਸਮਝਾ ਲਓ ਕਿ ਗੁਰਬਾਣੀ ਦੀ ਪੰਕਤੀ ਜੋ ਕਹਿੰਦੀ ਹੈ,
ਬਾਰੰਬਾਰ ਬਾਰ ਪ੍ਰਭ ਜਪੀਏ, ਪੀ ਅੰਮ੍ਰਿਤ ਇਹ ਮਨ ਤਨ ਤ੍ਰਪੀਏ। ਬਾਰ-ਬਾਰ ਸਮਝੋ ਕਿ ਅਸਲ ਵਿੱਚ ਇਹਦਾ ਅਰਥ ਇਹੀ ਹੈ, ਇੱਕ ਵਾਰੀ ਪੜ੍ਹਨ ਦੇ ਨਾਲ ਇਹਦੀ ਸਮਝ ਆਉਣ ਵਾਲੀ ਨਹੀਂ ਹੈਗੀ ਆ। ਹੁਣ ਉਹ ਵਸਤੂ ਅੰਦਰ ਵਸਤ ਸਮਾਉਣ ਦੀ ਗੱਲ ਹੈਗੀ ਆ, ਤਾਂ ਸਮਾ ਸਕਦੀ ਹੈ। ਜੇ ਤੁਹਾਡੀ ਗੱਲ ਮੈਂ ਮੰਨ ਲੈਣਾ ਕਿ ਉਹਨੂੰ ਬਾਹਰ ਸੁੱਟ ਦਿਓ ਤਾਂ ਦੂਜੀ ਵਿੱਚ ਪੈ ਜਾਊਗੀ, ਅਤੇ ਫਿਰ ਸਮਾਇਆ ਕੌਣ ਕਿਹਦੇ ਵਿੱਚ ਹੈਗਾ। ਹੁਣ ਜੇ ਵਿਕਾਰਾਂ ਦੀ ਵੀ ਗੱਲ ਕਰਦੇ ਵੀ ਵਿਕਾਰ ਬਾਹਰ ਸੁੱਟਣੇ ਆ, ਵਿਕਾਰ ਜਿਹੜੇ ਮਨ ਦਾ ਸੁਭਾਅ ਹੀ ਚੇਂਜ ਕਰਨਾ, ਸੁਭਾਅ ਚੇਂਜ ਕਰਕੇ ਇਹਨੇ ਆਪਣੇ ਮੂਲ ਅਨੁਸਾਰ ਹੋਣਾ ਹੈਗਾ। ਫਿਰ ਵੀ ਦੋ ਮਿਲ ਕਾਰਜ ਉਪਜੈ ਰਾਮ ਨਾਮ ਸੰਜੋਗ। ਹੁਣ ਰਾਮ ਦਾ ਨਾਮ ਨਾਲ ਸੰਜੋਗ ਤਾਂ ਹੁੰਦਾ ਹੈਗਾ, ਅਤੇ ਜੇ ਉਹਦਾ ਮਨ ਹੁਣ ਰੋਵੇ ਰਾਮ ਨਿਕਾਲਾ ਪਿਆ, ਸੀਤਾ ਲਛਮਣ ਵਿਛੜ ਗਿਆ। ਹੁਣ ਜਿਹੜਾ ਸੀਤਾ ਅਤੇ ਲਛਮਣ ਵਿਛੜੇ ਹੋਏ ਆ, ਅਤੇ ਜੇ ਉਹਦੇ ਕੋਲ ਆਉਣਗੇ ਤਾਂ ਹੀ ਉਹਨਾਂ ਨੂੰ ਸਮਝਾਊਗਾ। ਜੇ ਉਹ ਕੋਲ ਤਾਂ ਉਹਦੇ ਆਉਂਦੇ ਨਹੀਂ ਤਾਂ ਉਹਨਾਂ ਨੂੰ ਕਿਵੇਂ ਸਮਝਾ ਸਕਦਾ ਹੈ। ਇਸ ਕਰਕੇ ਸਾਹਿਬ ਸੇਤੀ ਹੁਕਮ ਨਾ ਚੱਲੇ, ਕਹੀ ਬਣੇ ਅਰਦਾਸ। ਜਿਹੜਾ ਪਰਮੇਸ਼ਰ ਹੈ, ਜਿਹੜਾ ਹੁਕਮ ਹੈ, ਉਹਦੇ ਅੱਗੇ ਆਪਾਂ ਔਡਰ ਨਹੀਂ ਕਰ ਸਕਦੇ। ਉਹਦੇ ਅੱਗੇ ਦੋ ਕਰ ਜੋੜ ਕਰੋ ਅਰਦਾਸ। ਦੋਨੇ ਹੱਥ ਜੋੜ ਕੇ ਦਾ ਮਤਲਬ ਹੈਗਾ ਆਪਣਾ ਮਨ ਚਿੱਤ ਇੱਕ ਕਰਕੇ ਉਹਦੇ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਪਰਮੇਸ਼ਰ ਸਾਨੂੰ ਦੀਜੇ ਬੁੱਧ ਵਿਵੇਕ ਬੁੱਧ ਬਖਸ਼। ਤਾਂ ਉਹਦੀ ਬਖਸ਼ਿਸ਼ ਹੁੰਦੀ ਆ, ਤਾਂ ਇਹ ਗੁਰਬਾਣੀ ਦੀ ਸਮਝ ਪੈਂਦੀ ਹੈ। ਕੂੜ ਕਮਾਣੇ ਕੂੜੋ ਹੋਵੇ, ਨਾਨਕ ਸਿਫਤ ਵਿਗਾਸ। ਜਿਹੜੇ ਕੂੜ ਕਮਾਉਂਦੇ ਹਨ, ਜਿਹੜਾ ਝੂਠ ਦਾ ਹੀ ਖੱਟਿਆ ਖਾਂਦੇ ਹਨ, ਉਹ ਕੂੜੇ ਹੁੰਦੇ ਹਨ। ਨਾਨਕ ਸਿਫਤ ਵਿਗਾਸ। ਅਤੇ ਜਿਹੜੇ ਸਿਫਤ ਸਲਾਹ ਕਰਦੇ ਹਨ ਪਰਮੇਸ਼ਰ ਦੇ ਹੁਕਮ ਦੀ, ਜੋ ਪਰਮੇਸ਼ਰ ਦਾ ਹੁਕਮ ਹੈ, ਜਿਵੇਂ ਉਹਨਾਂ ਨੂੰ ਬੁਲਾਉਂਦਾ, ਜਿਉਂ ਬੁਲਾਵੋ ਤਿਉਂ ਨਾਨਕ ਦਾਸ ਬੋਲੇ। ਜਿਨ੍ਹਾਂ ਨੂੰ ਜਿਵੇਂ ਬੁਲਾਉਂਦਾ ਹੈ ਉਸ ਤਰ੍ਹਾਂ ਉਹਦਾ ਵਿਖਿਆਨ ਕਰਦਾ, ਉਹਦੀ ਸਿਫਤ ਕਰਦੀ ਹੈ, ਉਹਨਾਂ ਦੇ ਹਿਰਦੇ ਵਿੱਚ ਵਿਗਾਸ ਹੁੰਦਾ ਹੈ। ਨਾਨਕ ਭਗਤਾਂ ਸਦਾ ਵਿਗਾਸ। ਜਿਹੜੇ ਭਗਤ ਹੁੰਦੇ ਹਨ ਪਰਮੇਸ਼ਰ ਦੇ ਹੁਕਮ ਵਿੱਚ ਚੱਲਦੇ ਹਨ, ਉਹਨਾਂ ਦੇ ਹਿਰਦੇ ਵਿੱਚ ਵਿਗਾਸ ਹੁੰਦਾ ਹੈ। ਪਰ ਜੇ ਆਪਾਂ ਅਰਥ ਹੀ ਉਲਟੇ ਕਰ ਦਿੱਤੇ, ਫਿਰ ਵਿਗਾਸ ਥੋੜ੍ਹਾ ਹੋਣਾ। ਫਿਰ ਤਾਂ ਆਪਣੇ ਅੰਦਰ ਵੀ ਭਰਮ ਪੈਦਾ ਹੋਇਆ, ਆਪਾਂ ਦੂਸਰਿਆਂ ਦੇ ਅੰਦਰ ਵੀ ਭਰਮ ਪੈਦਾ ਕਰ ਰਹੇ ਹਾਂ। ਇਸ ਕਰਕੇ ਗੁਰਬਾਣੀ ਨੂੰ ਸਮਝਣ ਤੋਂ ਬਗੈਰ ਜਿਹੜੀ ਉਹਦੀ ਗੱਲ ਕਰਨੀ, ਉਹ ਬਿਲਕੁਲ ਇਆਣਿਆਂ ਵਾਲੀ ਗੱਲ ਹੈਗੀ ਆ। ਇਸੇ ਕਰਕੇ ਇਹੋ ਜਿਹੇ ਜਿਹੜੇ ਇਆਣੇ ਹੈਗੇ ਆ, ਉਹਨਾਂ ਦੀ ਗੱਲ ਨਹੀਂ ਸੁਣਨੀ ਚਾਹੀਦੀ, ਕਿਉਂਕਿ ਉਹ ਗੱਲ ਜਿਹੜੀ ਹੈਗੀ ਆ ਤੁਹਾਡੇ ਰਾਸ ਆਉਣ ਵਾਲੀ ਨਹੀਂ ਆ, ਤੁਹਾਡੀ ਮਦਦ ਕਰਨ ਵਾਲੀ ਨਹੀਂ, ਸਗੋਂ ਕਿ ਤੁਹਾਡਾ ਨੁਕਸਾਨ ਕਰਨ ਵਾਲੀ ਹੈ। ਜੇ ਕਿਸੇ ਨੂੰ ਗੁਰਬਾਣੀ ਪ੍ਰਤੀ ਕੋਈ ਵੀ ਸ਼ੰਕਾ ਹੋਵੇ, ਹੱਥ ਜੋੜ ਕੇ ਬੇਨਤੀ ਹੈ ਕਿ ਉਹ ਆਪਣਾ ਕਮੈਂਟ ਲਿਖੇ, ਪ੍ਰਸ਼ਨ ਕਰੇ, ਤਾਂ ਅਸੀਂ ਜਿਵੇਂ ਗੁਰੂ ਦਾ ਹੁਕਮ ਹੋਵੇਗਾ ਉਹਦਾ ਜਵਾਬ ਦੇਵਾਂਗੇ। ਕਿਉਂਕਿ ਗੁਰਮੁਖ ਬੈਠੋ ਸਫਾ ਵਿਛਾਈ, ਹਰ ਨਾਮੇ ਕੇ ਹੋਵੋ ਜੋੜੀ। ਹੁਣ ਹਰ ਨਾਮ ਕੀ ਹੈਗਾ, ਉਹਨੂੰ ਕਿਵੇਂ ਸਮਝਿਆ ਜਾਂਦਾ। ਜੇ ਆਪਾਂ ਆਪਸ ਵਿੱਚ ਵਿਚਾਰ ਵਟਾਂਦਰਾ ਕਰਾਂਗੇ ਤਾਂ ਆਪਣੇ ਗਿਆਨ ਵਿੱਚ ਵਾਧਾ ਹੋ ਸਕਦਾ। ਗਿਆਨ ਵਿਚਾਰੇ ਸੋ ਗਿਆਨੀ ਹੋਏ, ਗੁਣਮੈ ਗਿਆਨ ਪ੍ਰਾਪਤ ਹੋਏ। ਜਿਹੜਾ ਗੁਰਬਾਣੀ ਦੇ ਉਪਦੇਸ਼ ਦੀ ਵਿਚਾਰ ਕਰਦਾ ਹੈਗਾ, ਉਹ ਗਿਆਨੀ ਬਣ ਜਾਂਦਾ ਹੈ। ਗਿਆਨੀ ਦਾ ਮਤਲਬ ਉਹਨੂੰ ਗਿਆਨ ਹੋ ਜਾਂਦਾ ਹੈ। ਅਤੇ ਪਹਿਲਾਂ ਕਿਸੇ ਚੀਜ਼ ਦਾ ਗਿਆਨ ਹੁੰਦਾ ਹੈ, ਉਸ ਤੋਂ ਬਾਅਦ ਜੇ ਉਹ ਗਿਆਨ ਨੂੰ ਆਪਣਾ ਮਨ ਅਕਸੈਪਟ ਕਰ ਲਵੇ, ਫਿਰ ਉਹ ਗੁਣ ਬਣ ਜਾਂਦਾ ਹੈਗਾ। ਪਰ ਆਪਾਂ ਗੁਣ ਤਾਂ ਹੀ ਬਣਾਵਾਂਗੇ ਜੇ ਉਹਦੀ ਸਮਝ ਹੀ ਸਹੀ ਆਈ। ਜੇ ਉਹਦੀ ਸਮਝ ਹੀ ਸਹੀ ਨਹੀਂ ਆਈ ਤਾਂ ਉਹਦਾ ਗੁਣ ਕਿਵੇਂ ਬਣ ਸਕਦਾ। ਇਸ ਕਰਕੇ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਗੁਰਬਾਣੀ ਪ੍ਰਤੀ ਕੋਈ ਵੀ ਸ਼ੰਕਾ ਹੋਵੇ ਤਾਂ ਉਹਦਾ ਜ਼ਰੂਰ ਕਮੈਂਟ ਛੱਡਣਾ। ਅਤੇ ਜੇ ਤੁਹਾਨੂੰ ਲੱਗਦਾ ਕਿ ਇਹਦੇ ਵਿੱਚ ਕੁਛ ਠੀਕ ਨਹੀਂ ਹੈ ਤਾਂ ਤੁਸੀਂ ਆਪਣੀ ਦਲੀਲ ਪੇਸ਼ ਕਰ ਸਕਦੇ ਹੋ, ਅਸੀਂ ਉੱਤੇ ਵਿਚਾਰ ਕਰ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।